ਜਿਹੜੀ ਹੈਗੀ ਆ ਨਾ ਜਿੱਥੇ ਉਹ ਕੂੜਾ ਛੱਟਿਆ ਹੋਇਆ ਬੜੀ ਮਾਣੀ ਖੜਾ ਬਦਬੂ ਆਉਂਦੀ ਆ ਇੱਥੇ ਸਿਹਤ ਵਾਸਤੇ ਵੀ ਬਹੁਤ ਮਾੜੀ ਗੱਲ ਆ ਸਾਰੇ ਜਿੰਨੇ ਵੀ ਐਨ ਜੀ ਟੀ ਨੇ ਹਦਾਇਤਾਂ ਕੀਤੀਆਂ ਸੀਗੀਆਂ ਵੀ ਆਹ ਆਹ ਚੀਜ਼ਾਂ ਤੁਸੀਂ ਇਹ ਸਾਡਾ ਫੰਡਾਮੈਂਟਲ ਰਾਈਟ ਆ ਰਾਈਟ ਟੂ ਲਾਈਫ ਸ਼ੁੱਧ ਹਵਾ ਸ਼ੁੱਧ ਪਾਣੀ ਸ਼ੁੱਧ ਖੁਰਾਕ ਸੋ ਇਹ 1977 ਦਾ ਐਕਟ ਜਿਹੜਾ ਹੈਗਾ ਉਹਨੂੰ ਸੇਫ ਵਾਸਤੇ ਵੀ ਕੋਈ ਇਹਦੇ ਵਿੱਚ ਖੱਲਰ ਨਾ ਪਾਵੇ ਪਰ ਹੋਇਆ ਕੀ ਹੈ ਕਿ ਹੁਣ ਤੱਕ ਨਾ ਹਵਾ ਪਾਣੀ ਧਰਤੀ ਇਹ ਤਿੰਨੇ ਅਸੀਂ ਪ੍ਰਦੂਸ਼ਿਤ ਕਰਦੇ ਹਾਂ ਇਹਦੇ ਵਾਸਤੇ ਬਹੁਤ ਸਮੇਂ ਪਹਿਲਾਂ ਯੋਜਨਾਵਾਂ ਬਣ ਜਾਣੀਆਂ ਚਾਹੀਦੀਆਂ ਸੀ ਅਤੇ ਜਿਹੜਾ ਪਾਣੀ ਇਹ ਸਮੱਸਿਆ ਬਣਦਾ ਇਹ ਖੇਤੀ ਵਿੱਚ ਜਾ ਕੇ ਹਰਿਆਲੀ ਅਤੇ ਖੁਸ਼ਹਾਲੀ ਲੈ ਸਕਦਾ ਪਰ ਇਹ ਮਿਸਮੈਨੇਜਮੈਂਟ ਆ ਕਿ ਉਹਨੂੰ ਕੋਈ ਧਿਆਨ ਦੇ ਨਾਲ ਨਹੀਂ ਲੈ ਰਿਹਾ ਜੇ ਘਰਾਂ ਤੋਂ ਕੂੜਾ ਵੱਖਰਾ ਵੱਖਰਾ ਹੋ ਜਾਵੇ ਤਾਂ ਫਿਰ ਡੰਪ ਲੱਗਣ ਹੀ ਨਾ ਇਹ ਸਾਰੀ ਚੀਜ਼ਾਂ 'ਚ ਮਾੜਾ ਕੀ ਹੁੰਦਾ ਕੇਲੇ ਖਾ ਲਏ ਆ ਜਿਹੜੀ ਸਹਿਲੀ ਆ ਸਲਗਮ ਸਬਜ਼ੀ ਬਣਾ ਲਈ ਉਹਦੀਆਂ ਛਿੱਲਾਂ ਹੀ ਆ ਅਤੇ ਗਿੱਲਾ ਕੂੜਾ ਅਤੇ ਸੁੱਕਾ ਕੂੜਾ ਵੱਖ ਵੱਖ ਹੋ ਜਾਣ ਇਹਦੇ ਨਾਲ ਅਸੀਂ ਡੰਪ ਲੱਗਣ ਦਾ ਤਾਂ ਕੋਈ ਅਰਥ ਹੀ ਨਹੀਂ ਰਹਿ ਜਾਂਦਾ ਕਿ ਅਸੀਂ ਛੋਟੀ ਜਿਹੀ ਜਿਹੜੀ ਸੀਗੀ ਟੈਕਨੀਕਲੀ ਗੱਲ ਜਿਹਨੂੰ ਕੋ ਸਵੱਛ ਭਾਰਤ ਦੇ ਵਿੱਚੋਂ ਕਰੋੜਾਂ ਰੁਪਈਏ ਹਰ ਸ਼ਹਿਰ ਨੂੰ ਆਏ ਜੋ ਵੀ ਇਹਦੇ ਉੱਤੇ ਮੰਗਿਆ ਕੋਰਟ ਨੇ ਉਹਨੂੰ ਕਹਿ ਕੇ ਵੀ ਇਹਨਾਂ ਨੂੰ ਪੂਰਾ ਕਰੋ ਉਪਲਬਧ ਕਰਾਓ ਪਰ ਅਫਸੋਸ ਆ ਕਿ ਲੱਗੇ ਸੀ ਵੇਟ ਦੇ ਵੀ ਢੇਰ ਲੱਗੇ ਇਹਨੂੰ ਇਹ ਵੀ ਨਹੀਂ ਬੰਦ ਹੋਏ ਅਤੇ ਨਵਾਂ ਜਿਹੜੇ ਹੈਗੇ ਆ ਡੰਪ ਹੋਰ ਲੱਗ ਰਹੇ ਤਾਂ ਕਿ ਤਾਂ ਇਸ ਕਰਕੇ ਹੋ ਰਿਹਾ ਕਿ ਇੱਥੇ ਜਿਹੜੀ ਸੈਗਰੀਗੇਸ਼ਨ ਆ ਉਹ ਬਹੁਤ ਘੱਟ ਹੋ ਰਹੀ ਹੈ ਸੋ ਇਹਦੇ ਨਾਲ ਜਿੱਥੇ ਤਾਂ ਆਲਾ ਦੁਆਲਾ ਪ੍ਰਦੂਸ਼ਿਤ ਹੋ ਰਿਹਾ ਉੱਥੇ ਜਿਹੜੀ ਹੈਗੀ ਆ ਸਾਡੇ ਫੰਡਾਮੈਂਟਲ ਰਾਈਟ ਜਿਹੜਾ ਹੈਗਾ ਜਿਉਣ ਦਾ ਹੱਕ ਵੀ ਖੋਇਆ ਜਾ ਰਿਹਾ ਇਸ ਤਰ੍ਹਾਂ ਦਾ ਹਰ ਮਿਊਂਸੀਪਲ ਕਮੇਟੀ ਨੂੰ ਬਣਦਾ ਕਿ ਉਹ ਸਾਫ਼ ਸੁਥ ਵਾਤਾਵਰਨ ਦੇਵੇ ਜੋ ਕਿ ਇੱਥੇ ਹੈ ਨਹੀਂ ਮਾਨਸਾ ਦਾ ਸਾਡਾ ਤੀਜਾ ਚੌਥਾ ਦੌਰਾ ਹੈ ਪਿਛਲੀ ਵਾਰ ਵੀ ਜਦੋਂ ਅਸੀਂ ਆਏ ਸੀ ਅਸੀਂ ਇੱਥੇ ਸੋਲਿਡ ਵੇਸਟ ਦਾ ਜਿਹੜਾ ਹਾਲ ਦੇਖਿਆ ਕਾਫੀ ਨਾ ਤਸੱਲੀ ਬਖਸ਼ ਸੀ ਅਸੀਂ ਉਸ ਵੇਲੇ ਕੁਛ ਹਦਾਇਤਾਂ ਦਿੱਤੀਆਂ ਸਨ ਅਤੇ ਉਦੋਂ ਹੀ ਕਿਹਾ ਸੀ ਕਿ ਅਸੀਂ ਜੁਲਾਈ ਦੇ ਮਹੀਨੇ ਵਿੱਚ ਆਵਾਂਗੇ ਦੇਖਣ ਵਾਸਤੇ ਕਿ ਉਹਦੇ 'ਤੇ ਅਮਲ ਹੋਇਆ ਕਿ ਨਹੀਂ ਸਾਨੂੰ ਅਫਸੋਸ ਹੈ ਕਿ ਜਿਹੜਾ ਮੇਨ ਕੰਮ ਸੀ ਜਿਹੜਾ ਸ਼ਹਿਰ ਦੇ ਵਿੱਚ ਡੰਪ ਹੈ ਉੱਥੇ ਹਾਲਾਤ ਬਿਲਕੁਲ ਨਹੀਂ ਸੁਧਰੇ ਕੁਛ ਲੋਕਲ ਐਡਮਿਨਿਸਟ੍ਰੇਸ਼ਨ ਆਪਣੀਆਂ ਮੁਸ਼ਕਿਲਾਂ ਦੱਸ ਰਿਹਾ ਹੈ ਕਿ ਮਿਊਂਸੀਪਲ ਕਮੇਟੀ ਵਿੱਚ ਕੁਛ ਟਸਲ ਕਰਕੇ ਕੋਈ ਇਹਨਾਂ ਦੇ ਮਤੇ ਨਹੀਂ ਪਾਸ ਹੋ ਸਕੇ ਹੁਣ ਉਮੀਦ ਹੈ ਕਿ ਉਹ ਠੀਕ ਹੋ ਜਾਣਗੇ ਜਿਹੜਾ ਕੁਛ ਇਹ ਕਰ ਸਕਦੇ ਸੀ ਕਿ ਜਿਹੜਾ NRF ਸਾਈਟਸ ਹੈ ਉੱਥੇ ਅਸੀਂ ਇੰਪਰੂਵਮੈਂਟ ਕਾਫੀ ਸਬਸਟੈਂਸ਼ੀਅਲ ਦੇਖਿਆ ਪਿਛਲੇ ਵੀ ਮਿੰਟਾਂ ਨੂੰ ਕਿ ਜਿਹੜਾ ਪਲਾਸਟਿਕ ਸੈਪਰੇਟ ਕਰਕੇ ਉਹਨੂੰ ਸਟੈਕ ਕਰਨਾ ਉਹਦੀ ਫਰਦਰ ਡਿਸਪੋਜ਼ਲ ਕਰਨਾ ਉਹਦੇ ਵਿੱਚ ਸਬਸਟੈਂਸ਼ੀਅਲ ਪ੍ਰੋਗਰੈਸ ਹੋਈ ਹੈ ਜਦ ਤੱਕ ਇਹਨਾਂ ਦੀ ਸਾਰੀ ਮਸ਼ੀਨਰੀ ਇਹਨੂੰ ਹੈਂਡਲ ਕਰਨ ਵਾਲੀ ਚਾਲੂ ਨਹੀਂ ਹੁੰਦੀ ਉਦੋਂ ਤੱਕ ਇਹਨਾਂ ਕੋਲ ਕੋਈ ਸੋ ਕੁਛ ਆਪਣੀ ਜਿਹੜੀ ਮੁਸ਼ਕਿਲਾਂ ਇਹਨਾਂ ਨੇ ਦੱਸੀਆਂ ਹੈ ਮੈਨੂੰ ਉਮੀਦ ਹੈ ਕਿ ਇਹ ਅਫਸਰ ਜਿਹੜੇ ਹੁਣ ਆਏ ਇਸ ਵੇਲੇ ਲੱਗੇ ਹੈ ਇਹ ਉਹਨਾਂ ਦਾ ਹੱਲ ਕੱਢਣਗੇ ਔਰ ਇਹ ਇੱਕ ਸਾਈਟ ਇਹਨਾਂ ਦੇ ਕੋਲ ਕਾਫੀ ਠੀਕ ਹੈ ਇਹਦੇ ਤੋਂ ਪੁਰਾਣਾ ਕੂੜਾ ਕਾਫੀ ਜਲਦੀ ਰੈਮੀਡੀਏਟ ਹੋ ਕਰਕੇ ਇੱਕ ਸਾਈਟ ਕਲੀਅਰ ਹੋ ਸਕਦੀ ਹੈ ਅਤੇ ਜਿਹੜਾ ਸ਼ਹਿਰ ਦੇ ਵਿਚਕਾਰ ਹੈ ਉਹਨੂੰ ਵੀ ਫਿਰ ਇੱਥੇ ਲਾ ਕੇ ਸਾਫ਼ ਕੀਤਾ ਜਾ ਸਕਦਾ ਹੈ ਉਹਦੇ ਮੁਤਾਬਕ ਅਸੀਂ ਇਹਨਾਂ ਨੂੰ ਹਦਾਇਤਾਂ ਦੇ ਚੱਲੇ